Hello students, we are doing the prose named filmmaking, and in the last videos we discussed about the Satyajit Ray's first film Pathar Panchali and the third film The Music Room, and he made a very important point that means and ends, to create the balance between means and ends is very important. And let's read further. Talking of means and ends, I think the primary reason why the new wave films is actually a name of the production houses. Like in India we have production houses, Jash Raj Films, Raj Kapoor Films, Dharma Productions. Okay, the main company which produces the films. So a new wave films is the French production house. Talking of means and ends, I think the primary reason why the new wave films have that rough edge to them is that they cannot afford the polish. Rough edge means small imperfection. Edges hunde hai na kisi bhi cheez de, suppose to see table de edges le lo, corners, sometimes oh thode blunt hunde hai, tikhe hunde hai, ode te proper polishing nahi kiti hundi. So ethe rough edge matlab small imperfection. परफेक्शन मतलब बिल्कुल ठीक होना, इम्परफेक्शन कुछ कमी होना. ये कह रहे हैं कि मीनस एंड एंड्स का ही रीज़न है कि जेड़ा न्यू वेव फिल्म्स है ना, उन्होंने थोड़े बहुत उन्होंने रफ एजेस है, इम्परफेक्शन है, उन्होंने कुछ कमियाँ आ. एंड वो मेन रीज़न यही है कि वो पॉलिश है जो अफोर्ड ही नहीं कर सकते. पॉलिश इज़ रियली अ मैटर ऑफ टाइम एंड इन फिल्म्स एज वेल एज वी ऑल लर्न लेटर और सूनर, टाइम इक्वेट्स परफेक्टली विद मनी एंड पॉलिश इज़ रियली अ मैटर ऑफ टाइम. वो कहते कई बार जी पॉलिशिंग है ना वो फर्स्ट फिल्म दे विच नहीं आती. इट नीड्स अ टाइम, यू नीड अ टाइम टू लर्न हाउ टू पॉलिश योर फिल्म्स. फिल्म दी पॉलिशिंग किस तरह करनी है, ये चीज़ां टाइम दे नाल एक्सपीरियंस जो बंदे नूं हुंदा फर्स्ट फिल्म बनाई, उहदी फर्स्ट फिल्म ते टेंथ फिल्म दे विच बहुत डिफरेंस होएगा. बिकॉज वो दसवीं फिल्म तक पहुँचते उन्हें काफ़ी एक्सपीरियंस गेन कर लिया होएगा एंड उन्हूं काफ़ी चीज़ों की नॉलेज होएगी. टाइम इक्वेट्स परफेक्टली विद मनी, यू ऑल्सो नीड मनी टू डू पॉलिशिंग एंड बट मनी टाइम इज़ ऑल्सो इक्वली इंपॉर्टेंट विद मनी. टाइम दे नाल यू गैट एक्सपीरियंस, यू लर्न द न्यू थिंग्स विच यू अप्लाई इन द पॉलिशिंग ऑफ फिल्म्स. सिमिलरली यू नीड अ मनी ऑल्सो, रिसोर्स ऑल्सो फॉर द पॉलिशिंग ऑफ फिल्म्स. विद द ट्रू गैलिक फ्लेयर, फ्लेयर इज़ द टैलेंट, द गैलिक टर्म इज़ यूज फॉर द फ्रेंच. Here we can say Gallic flair means the French talent, कि जो talent French लोगों के कोल है. With the true Gallic flair, the new wave has turned this lack into virtue. जो कहता कि French लोग है ना, French film makers है, they are very talented. उन्होंने अपनी कमी नू ही अपनी goodness दे विच, अपनी virtue दे विच उन्होंने अपने इस कमी नू, lack नू विरचू च बदल लिया. फायदे जिहड़ी चीज़ दी साढ़े कोल कमी सी, उस चीज़ नू ही उन्होंने अपने फेवर दे विच चेंज कर लिया, उन्हों लैक नू गुडनेस दे विच ना विरचू च बदल लिया. दे हैव डन अवे बोथ विद अ कन्वेंशनल स्टोरी एंड कन्वेंशनल स्टाइल. डन अवे मतलब उस चीज़ तो उस अबॉलिश कर देना, ख़त्म कर देना. उन्होंने जो बाकी लोग, बाकी फिल्म मेकर्स कन्वेंशनल स्टाइल एंड कन्वेंशनल स्टोरी, कन्वेंशनल मतलब ट्रेडिशनल, कन्वेंशन का मतलब वैसे की हुंदा जो एक तरह का रिवाज बन जाता, जो एक तरह का बिलीफ बन जाता. हुण रीसेंटली दिवाली पास्ट, तुहाडे अपने ही घरां दे विच सब दी कन्वेंशन होनी आ. हर दिवाली ते दिस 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 विल हैपन लिस्ट होंदी आ कि दिस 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 इज विल हैपन. दिस हैज़ बिकम द कन्वेंशन ऑफ योर फैमिली. सो कन्वेंशन, कन्वेंशनल मीन्स कि
ਇਸੇ ਹੀ ਫੋਰਮੈਟ ਦੇ ਵਿੱਚ, ਇਸੇ ਹੀ ਸਟਾਈਲ ਦੇ ਵਿੱਚ ਇੱਦਾਂ ਦੀਆਂ ਹੀ ਸਟੋਰੀਜ਼ ਦੱਸਣੀਆਂ। ਹਰ ਪ੍ਰੋਡਕਸ਼ਨ ਹੈ ਨਾ ਜਿਹੜੀ, ਫੋਰ ਐਗਜ਼ਾਮਪਲ ਇਫ ਵੀ ਟੋਕ ਅਬਾਊਟ ਦਾ ਯਸ਼ਰਾਜ ਫਿਲਮਸ, I don't have much knowledge, but I think they mostly deal with the romantic films. Okay, so ਉਹ ਇੱਕ ਤਰ੍ਹਾਂ ਦਾ ਉਹਨਾਂ ਦਾ ਕਨਵੈਨਸ਼ਨ ਬਣ ਗਿਆ, ਉਹਨਾਂ ਦਾ ਇੱਕ ਪਰਟੀਕੁਲਰ ਸਟਾਈਲ ਬਣ ਗਿਆ। ਸੋ ਕਹਿੰਦੇ ਕਿ ਉਹਨਾਂ ਨੇ ਕਿਸ ਤਰ੍ਹਾਂ ਆਪਣੀ ਕਮੀ ਨੂੰ ਉਹਨਾਂ ਨੇ ਆਪਣੇ ਉਸ ਵਿਰਚੂ 'ਚ ਬਦਲ ਦਿੱਤਾ। ਉਹਨਾਂ ਨੇ ਜੋ ਕਨਵੈਨਸ਼ਨਲ ਸਟਾਈਲ ਸੀ, ਨਿਊ ਵੇਵ ਫਿਲਮਸ ਨੇ ਜੋ ਕਨਵੈਨਸ਼ਨਲ ਸਟੋਰੀ ਟੈਲਿੰਗ ਸੀ ਚੱਲਦੀ ਆ ਰਹੀ ਫ੍ਰੈਂਚ ਦੇ ਵਿੱਚ, ਉਸ ਚੀਜ਼ ਨੂੰ ਖਤਮ ਕਰ ਦਿੱਤਾ, ਡਨ ਅਵੇ, ਖਤਮ ਕਰ ਦਿੱਤਾ। ਇਫ ਜੂਲਸ ਐਟ ਜਿਮ, ਦਿਸ ਇਜ਼ ਦਾ ਨੇਮ ਆਫ ਫਿਲਮ, ਇਹ ਅਰਾਊਂਡ 1962 ਦੇ ਵਿੱਚ ਫ੍ਰੈਂਚ ਦੇ ਵਿੱਚ, ਫਰਾਂਸ ਦੇ ਵਿੱਚ ਇਹਦੀ ਓਪਨਿੰਗ ਹੋਈ ਸੀ, ਲਾਂਚ ਹੋਈ ਸੀ ਇਹ ਫਿਲਮ। ਐਂਡ ਜੂਲਸ ਐਟ ਜਿਮ ਇਜ਼ ਦਾ ਫ੍ਰੈਂਚ ਫਿਲਮ, ਅਤੇ ਇਹ ਨਿਊ ਵੇਵ ਫਿਲਮ ਸਿਨੇਮਾ ਜਾਂ ਨਿਊ ਵੇਵ ਸਿਨੇਮਾ ਜਾਂ ਨਿਊ ਵੇਵ ਫਿਲਮਸ ਪ੍ਰੋਡਕਸ਼ਨ ਹਾਊਸ ਨੇ ਬਣਾਈ ਸੀ। ਸੈਟ ਆਊਟ ਟੂ ਟੈਲ ਅ ਕਨਵੈਨਸ਼ਨਲ ਸਟੋਰੀ, ਅਗਰ ਕਹਿੰਦੇ ਜੂਲਸ ਐਟ ਜਿਮ ਇੱਕ ਕਨਵੈਨਸ਼ਨਲ ਸਟੋਰੀ ਹੁੰਦੀ, ਵਨ ਵੁੱਡ ਬੀ ਮੇਅਰਲੀ ਇਰੀਟੇਟਿਡ ਬਾਏ ਦਾ ਜੰਪ ਕੱਟਸ, ਫਰੀਜ਼ ਫਰੇਮਸ ਐਂਡ ਹੈਂਡ ਹੈਲਡ ਸ਼ੋਟਸ ਦੈਟ ਜੈਗ ਇਟਸ ਕੌਂਟਰਸ। ਅਗਰ ਕਹਿੰਦੇ ਉਹ ਕਨਵੈਨਸ਼ਨਲ ਸਟੋਰੀ ਦੱਸਦੇ ਤਾਂ ਕੀ ਹੋਣਾ ਸੀ, ਇਹਦੇ ਵਿੱਚ ਉਹਨਾਂ ਦੇ ਕੋਲ ਹੁਣ ਮੀਨਸ ਘੱਟ ਸੀ, ਨਿਊ ਵੇ ਫਿਲਮਸ ਕੋਲ ਮੀਨਸ ਘੱਟ ਸੀ, ਮੀਨਸ ਐਂਡ ਐਂਡਸ ਦੀ ਇੱਕ ਸਾਨੂੰ ਗੱਲ ਸਮਝਾ ਰਹੇ, ਉਹਨਾਂ ਦੇ ਕੋਲ ਮੀਨਸ ਘੱਟ ਸੀ। ਉਹਨਾਂ ਦੇ ਕੋਲ ਜੰਪ ਕੱਟਸ ਹੁੰਦੇ ਆ, ਵੈਨ ਯੂ ਚੇਂਜ ਫਰੋਮ ਵਨ ਸ਼ੋਟ ਟੂ ਦਾ ਅਨਦਰ ਸ਼ੋਟ, ਦੈਟਸ ਕਾਲ ਦਾ ਜੰਪ ਕੱਟਸ। ਫਰੀਜ਼ ਫਰੇਮ ਕੀ ਹੁੰਦੇ ਆ, ਜਦੋਂ ਕੋਈ ਇਮੇਜ, ਕੋਈ ਫਿਲਮ ਚੱਲ ਰਹੀ ਆ ਉਹਦੇ ਵਿੱਚੋਂ ਇੱਕ ਮੋਸ਼ਨਲੈਸ ਇਮੇਜ ਕੱਢਣਾ। ਫੋਰ ਐਗਜ਼ਾਮਪਲ, ਕਈ ਵਾਰ ਅਸੀਂ ਫਿਲਮਸ ਦੇ ਵਿੱਚ ਦੇਖਦੇ ਹਾਂ ਜਾਂ ਇਨ ਟੀ ਵੀ ਸੀਰੀਅਲਸ ਵੀ ਦੇਖਦੇ ਹਾਂ, ਜਿੱਥੇ ਕੋਈ ਚੀਜ਼ ਸ਼ੋਕਿੰਗ ਹੋ ਜਾਂਦੀ ਆ ਉੱਥੇ 2 ਮਿੰਟ ਦੇ ਲਈ ਉਹ ਜਿਹੜਾ ਉਹਨਾਂ ਦਾ ਜਿਹੜਾ ਰਿਐਕਸ਼ਨ ਹੁੰਦਾ ਆ ਉੱਥੇ ਇੱਕਦਮ ਫਰੀਜ਼ ਹੋਣਾ ਕੀ ਹੋ ਜਾਂਦਾ, ਮੋਸ਼ਨਲੈਸ ਹੋ ਜਾਣਾ। ਸੋ ਫਰੀਜ਼ ਫਰੇਮਸ, ਹੈਂਡ ਹੈਲਡ ਸ਼ੋਟਸ ਮਤਲਬ ਕਿਹੜੇ ਹੁੰਦੇ ਆ, ਵੈਨ ਯੂ ਟੇਕ ਦਾ ਸ਼ੋਟਸ ਵਿਦ ਕੈਮਰਾ ਇਨ ਯੋਰ ਹੈਂਡ। ਸੋ ਕਹਿੰਦੇ ਕਿ ਅਗਰ ਇਹ ਫਿਲਮ ਜੂਲਸ ਐਟ ਜਿਮ ਕਨਵੈਨਸ਼ਨਲ ਸਟੋਰੀ ਹੁੰਦੀ, ਕਿਉਂਕਿ ਬਾਕੀ ਜਿਹੜੀਆਂ ਨਿਊ ਵੇਵ ਫਿਲਮ ਦੇ ਓਪੋਜ਼ਿਟ ਜਿਹੜੇ ਹੋਰ ਕੋਈ ਸਿਨੇਮਾਸ ਹੋਣਗੇ ਜਾਂ ਕੋਈ ਹੋਰ ਕੋਈ ਪ੍ਰੋਡਕਸ਼ਨ ਹਾਊਸ ਹੋਣਗੇ, ਉਹ ਬਹੁਤ ਅੱਛੀਆਂ ਬਣਾ ਰਹੇ ਹੋਣੇ ਆ, ਉਹਨਾਂ ਦੇ ਜਿਹੜੇ ਉਹ ਕੋਈ ਜੰਪ ਕੱਟਸ ਜਾਂ ਫਰੀਜ਼ ਫਰੇਮਸ ਇਸ ਤਰ੍ਹਾਂ ਨਹੀਂ ਯੂਜ਼ ਕਰ ਰਹੇ ਹੋਣੇ, ਬਟ ਇਹਨਾਂ ਕੋਲ ਮੀਨਸ ਘੱਟ ਸੀ ਨਿਊ ਵੇਵ ਸਿਨੇਮਾ ਕੋਲ। ਬਟ ਦੇ ਬਿਕੇਮ ਦਾ ਹਿੱਟ ਵਨਸ, ਔਰ ਇਹਨਾਂ ਨੇ ਕਿਸ ਤਰ੍ਹਾਂ ਹਿੱਟ ਕੀਤਾ, ਕਿਸ ਤਰ੍ਹਾਂ ਇਹ ਹਿੱਟ ਹੋਏ, ਕਿਉਂਕਿ ਇਹਨਾਂ ਨੇ ਕਨਵੈਨਸ਼ਨਲ ਸਟੋਰੀ ਨੂੰ ਕੱਢ ਦਿੱਤਾ, ਲੋਕਾਂ ਨੂੰ ਸਟੋਰੀ ਅਲੱਗ ਤੋਂ ਲੱਗੀ, ਇਸ ਲਈ ਨੋ ਬਡੀ ਮਾਈਂਡ ਕਿ ਉਹਦੇ ਵਿੱਚ ਜੰਪ ਕੱਟਸ ਹੈ। ਜੰਪ ਕੱਟਸ ਹੁੰਦਾ ਆ ਕਿ ਇੱਕ ਸੀਨ ਤੋਂ ਦੂਜੇ ਸੀਨ ਦੇ ਵਿੱਚ ਜਾਣਾ, ਔਰ ਇਸ ਤਰ੍ਹਾਂ ਜਾਣਾ ਕਿ ਪਤਾ ਹੀ ਨਾ ਚੱਲੇ, ਪਰ ਇਹ ਜੰਪ ਕੱਟਸ ਦੇ ਮਤਲਬ ਕੀ ਆ ਕਿ ਬਹੁਤ ਜਲਦੀ ਜਲਦੀ ਅਬਰਪਟਲੀ ਚੇਂਜ ਹੋ ਜਾਣੇ ਸੀਨਸ। ਐਂਡ ਇਹਨਾਂ ਨੇ ਫਰੀਜ਼ ਫਰੇਮਸ ਵੀ ਯੂਜ਼ ਕੀਤੇ, ਇਹਨਾਂ ਨੇ ਜਿਹੜੇ ਸ਼ੋਟਸ ਲਏ ਹੈਂਡ ਹੈਲਡ ਕੈਮਰਾਸ ਦੇ ਨਾਲ ਲਏ, ਦੈਟ ਜੈਗ ਇਟਸ ਕੌਂਟਰਸ, ਦੈਟ ਹਿੱਟ ਇਟਸ ਕੌਂਟਰਸ ਹੇਅਰ ਮੀਨਸ ਦਾ, ਵੈਸੇ ਕੌਂਟਰ ਦਾ ਮਤਲਬ ਕੀ ਹੁੰਦਾ ਆ, ਸ਼ੇਪ ਆਫ ਸਮਥਿੰਗ, ਠੀਕ ਹੈ, ਔਰ ਕਿਸੇ ਦੀ ਆਊਟਲਾਈਨ, ਮਤਲਬ ਇੱਥੇ ਕਹਿ ਸਕਦੇ ਹਾਂ ਦਾ ਪ੍ਰੋਫਾਈਲ ਔਰ ਦਾ ਸ਼ੇਪ ਆਫ ਦਾ ਨਿਊ ਵੇਵ ਸਿਨੇਮਾ। ਪਰ ਇਹ ਚੀਜ਼ਾਂ ਜਿਹੜੀਆਂ ਸੀ ਉਹ ਉਹਨਾਂ ਨੇ ਆਪਣੇ ਫਾਇਦੇ ਦੇ ਵਿੱਚ ਯੂਜ਼ ਕਰ ਲਈਆਂ। ਟ੍ਰੋਫੋਟ ਇਜ਼ ਦਾ ਵਨ ਆਫ ਦਾ ਵੀ ਕੈਨ ਸੇ ਦਾ ਪ੍ਰੋਡਿਊਸਰ ਆਫ ਦਿਸ ਨਿਊ ਵੇਵ ਸਿਨੇਮਾ ਔਰ ਦਾ ਫਿਲਮ ਮੇਕਰ, ਇਜ਼ ਟੂ ਸੈਂਸੀਬਲ ਐਨ ਆਰਟਿਸਟ ਟੂ ਡੂ ਦੈਟ, ਹੀ ਵਾਜ਼ ਅ ਵੈਰੀ ਸੈਂਸੀਬਲ ਆਰਟਿਸਟ ਟੂ ਡੂ ਦੈਟ, ਵੀ ਮੇ ਨੋਟ ਆਈਡੈਂਟੀਫਾਈ ਔਰ ਸਿੰਪਥਾਈਜ਼ ਵਿਦ ਦ ਡਰੋਲ, ਡਰੋਲ ਮੀਨਸ ਦਾ ਫਨੀ, waywardness means the stubbornness of its characters, but there is no denying its stylistic consistency and therefore its validity as the art of work.
ਜੋ ਟ੍ਰੌਫਟ ਹੈ ਨਾ ਉਹ ਕਹਿੰਦੇ ਕਿ ਉਹਦੇ ਜਿਹੜੇ ਕਰੈਕਟਰਸ ਉਹ ਪੇਸ਼ ਕਰਦੇ ਆ ਦੇ ਆਰ ਵੈਰੀ ਫਨੀ ਔਰ ਸਾਨੂੰ ਉਹਦੇ ਕਰੈਕਟਰਸ ਦੇ ਨਾਲ ਕੋਈ ਸਿੰਪਥੀ ਜਾਂ ਅਸੀਂ ਉਹਦੇ ਕਰੈਕਟਰਸ ਨਾਲ ਆਈਡੈਂਟੀਫਾਈ ਕਰ ਪਾਉਣਾ ਮਤਲਬ ਕਿ ਜਦੋਂ ਕਿਸੇ ਨਾਲ ਆਪਣੇ ਆਪ ਨੂੰ ਆਈਡੈਂਟੀਫਾਈ ਕਰਦੇ ਹਾਂ ਤਾਂ ਸਾਨੂੰ ਲੱਗਦਾ ਕਿ ਉਹ ਸਾਡੀ ਹੀ ਸਿਚੁਏਸ਼ਨ ਅਸੀਂ ਉਸ ਸਿਚੁਏਸ਼ਨ ਦੇ ਵਿੱਚ ਹਾਂ ਕਈ ਵਾਰ ਕੋਈ ਫਿਲਮਸ ਦੇਖਦੇ ਹਾਂ ਨਾ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਹੁੰਦਾ ਉਹ ਫਿਲਮ ਸਾਡੇ 'ਤੇ ਬਣੀ ਹੈ ਅਸੀਂ ਉਹਨਾਂ ਨਾਲ ਆਈਡੈਂਟੀਫਾਈ ਕਰਦੇ ਹਾਂ ਪਰ ਕਹਿੰਦੇ ਟ੍ਰੌਫਟ ਦੇ ਜਿਹੜੇ ਕਰੈਕਟਰਸ ਹੈ ਨਾ ਉਹਨਾਂ ਦੇ ਨਾਲ ਅਸੀਂ ਕਦੇ ਆਈਡੈਂਟੀਫਾਈ ਨਹੀਂ ਕਰ ਪਾਏ ਉਹਨਾਂ ਦੇ ਲਈ ਸਾਡੇ ਮਨ ਦੇ ਵਿੱਚ ਸਿੰਪਥੀ ਦਇਆ ਭਾਵਨਾ ਵੀ ਨਹੀਂ ਆਉਂਦੀ ਪਰ ਅਸੀਂ ਕਹਿੰਦੇ ਨਾਲ ਇਹ ਵੀ ਕੋਈ ਇਸ ਫੈਕਟ ਨੂੰ ਵੀ ਡਿਨਾਈ ਨਹੀਂ ਕਰ ਸਕਦੇ ਇਸ ਫੈਕਟ ਨੂੰ ਵੀ ਮਨ੍ਹਾ ਨਹੀਂ ਕਰ ਸਕਦੇ ਕਿ ਉਹ ਜਿਹੜਾ ਵੀ ਸਟਾਈਲ ਯੂਜ਼ ਕਰਦੇ ਆ ਉਹਦੇ ਵਿੱਚ ਕੀ ਹੁੰਦੀ ਆ ਕੰਸਿਸਟੈਂਸੀ ਹੁੰਦੀ ਆ ਵਿਨ ਦੇਅਰ ਇਨ ਹਿਸ ਫਿਲਮਸ ਦੇਅਰ ਇਜ਼ ਅ ਕੰਸਿਸਟੈਂਸੀ ਐਂਡ ਦੇਅਰਫੋਰ ਇਟਸ ਵੈਲਿਡਿਟੀ ਐਜ਼ ਏ ਵਰਕ ਆਫ ਆਰਟ ਤਾਂ ਹੀ ਉਹਦੇ ਜਿਹੜੀਆਂ ਫਿਲਮਸ ਹੈ ਉਹਨਾਂ ਨੂੰ ਵਰਕ ਆਫ ਆਰਟ ਮੰਨਿਆ ਜਾਂਦਾ ਹੈ of other European filmmakers Antonioni displays a rare economy of means now he is talking about the other European filmmakers and one of them is the Antonioni displays a rare economy of means economy of means matlab ki hai ki oh जो उन्हें कोल मीनस होंगे एंटोनियोनी कोल सब तो सही फायदा जड़ा वो एंटोनियोनी चुकते हैं रेयर इकोनमी मतलब बहुत किसी हर किसी को इन्नी कैपेबिलिटी नहीं होंगी कि अपने जो मीनस है उन्होंने सही तरीके यूज़ किया जा सके बट एंटोनियोनी इज़ वन ऑफ दैट जेडे कि अपने मीनस न बहुत इकोनोमिकली इन द बेस्ट वे यूज़ करते हैं At heart is his classicist. Classicist means ਉਹ ਜੋ ਕਲਾਸਿਕਸ ਫਿਲਮਸ ਹੁੰਦੀਆਂ ਜਾਂ ਕਲਾਸਿਕ ਸਟੋਰੀਜ਼ ਹੁੰਦੀਆਂ ਆ ਜੋ ਕਲਾਸਿਕਸ ਜੋ ਪੁਰਾਣੇ ਟਾਈਮ ਦੇ ਵਿੱਚ ਲਿਖੇ ਗਏ ਹੁੰਦੇ ਇੰਸ਼ੀਅਨਟ ਟਾਈਮ ਦੇ ਵਿੱਚ ਉਹਨਾਂ ਸਟੋਰੀਜ਼ 'ਤੇ ਉਹਨਾਂ ਨੂੰ ਜ਼ਿਆਦਾ ਪਸੰਦ ਹੈ ਸਟਰਕਚਰ ਆਫ ਹਿਸ ਸਟੋਰੀਜ਼ ਰਿਵੀਲ ਦੈਟ ਸਾਨੂੰ ਕਿੱਥੋਂ ਪਤਾ ਚੱਲਦਾ ਕਿ ਉਹ ਕਲਾਸਿਸਟ ਹੈ ਉਹ ਕਲਾਸਿਕਸ ਨੂੰ ਲਾਈਕ ਕਰਦੇ ਆ ਜਿਸ ਤਰ੍ਹਾਂ ਦੀ ਉਹਨਾਂ ਦੀ ਸਟੋਰੀ ਦਾ ਸਟਰਕਚਰ ਹੁੰਦਾ ਆ ਪਲੋਟ ਹੁੰਦਾ ਆ ਸਟੋਰੀਜ਼ ਹੁੰਦੀਆਂ ਉਸ ਤੋਂ ਪਤਾ ਚੱਲਦਾ ਆ On the surface, his films are stark. Stark means very clear, devoid of frills. Frills ki hundi hai? In your suits also, girls use frills in their frocks, in their suits. Why frills are used? To make it more decorative, to make that dress more decorative, frills are used. Nowadays, frill suits with frill arms, umbrella arms is very famous. But hair frills means in his films are very simple, very clear, devoid of frills means he does not use any accessories or extra material in his films. Feelings are muted. He does not show any kind of feelings. There is a genuine attempt at the revelation of state of mind through actions and behavior. Feelings, us time insaan nu ki feel ho reha hai, oh feelings nu mute kar dende, feelings nahi display karde. Oh insaan da state of mind present karde hai ki agar oh is state of mind de vich hai to oda behavior kis tarah da hoega. Ohdiyan films is te jyada based hai, humanistic hai ohdiyan films, human behavior nu jyada depict kardiyan hai. ਫੋਰ ਐਗਜ਼ਾਮਪਲ ਅਗਰ ਬੰਦਾ ਕੋਈ ਖੁਸ਼ ਹੈ ਤਾਂ ਉਹ ਦਿਖਾਉਂਦੇ ਉਹਦਾ ਉਸ ਟਾਈਮ ਬਿਹੇਵੀਅਰ ਕਿਸਮ ਬਿਹੇਵੀਅਰ ਨੋਟ ਦਾ ਫੀਲਿੰਗਸ ਹਾਓ ਦਾ ਫੀਲਿੰਗਸ ਚੇਂਜ ਐਂਟੋਨੀਓਨੀਜ਼ ਫਿਲਮ ਸਟੈਂਡ ਔਰ ਫਾਲ ਮੀਨਸ ਆਈਦਰ ਬਿਕਮ ਵੈਰੀ ਸਕਸੈਸਫੁਲ ਔਰ ਬਿਕਮ ਦਾ ਫਲੋਪ ਅਗਰ ਜਾਂ ਤਾਂ ਉਹਦੀਆਂ ਫਿਲਮਸ ਹਿੱਟ ਹੁੰਦੀਆਂ ਜਾਂ ਫਲੋਪ ਹੁੰਦੀਆਂ ਔਨ ਦਾ ਡਿਗਰੀ ਆਫ ਕਨਵਿਕਸ਼ਨ ਕਨਵਿਕਸ਼ਨ ਮੀਨਸ ਦਾ ਯੂ ਕੈਨ ਸੇ ਇਟਸ ਅ ਕਾਇੰਡ ਆਫ ਬਿਲੀਫ ਕਨਵਿਕਸ਼ਨ ਦਾ ਮਤਲਬ ਬਿਲੀਫ ਹੁੰਦਾ ਆ ਜਾਂ ਕਿਸੇ ਨੂੰ ਪਰਸੂਏਡ ਕਰ ਪਾਉਣਾ ਪਰਸੂਏਸ਼ਨ ਕਰ ਪਾਉਣਾ ਕਨਵਿੰਸ ਕਰ ਪਾਉਣਾ ਮਨਾ ਪਾਉਣਾ ਕਿ ਤੁਹਾਡੀ ਸਟੋਰੀ ਜੋ ਬਿਹੇਵੀਅਰ ਤੁਸੀਂ ਪ੍ਰਜੈਂਟ ਕੀਤਾ ਆਪਣੀ ਸਟੋਰੀ ਦੇ ਥਰੂ ਉਹ ਕਿੰਨਾ ਸਹੀ ਹੈ ਅਚੀਵਡ ਇਨ ਦੇਅਰ ਹਿਊਮਨ ਰਿਲੇਸ਼ਨਸ਼ਿਪ ਉਹ ਹਿਊਮਨ ਰਿਲੇਸ਼ਨਸ਼ਿਪ ਨੂੰ ਕਿਸ ਤਰ੍ਹਾਂ ਪ੍ਰਜੈਂਟ ਕਰ ਪਾਉਂਦੇ ਆ ਕਿੰਨੀ ਕੁ ਐਕਸਟੈਂਟ ਤੱਕ ਪ੍ਰਜੈਂਟ ਕਰਦੇ ਪਾਉਂਦੇ ਆ ਉਸ 'ਤੇ ਉਹਨਾਂ ਦੀਆਂ ਫਿਲਮਸ ਆਈਦਰ ਬਿਕਮ ਦੇ ਬਿਕਮ ਦਾ ਹਿੱਟ ਫਿਲਮਸ ਔਰ ਦੇ ਬਿਕਮ ਦਾ ਫਲੋਪ ਫਿਲਮਸ ਫੈਲਨੀ ਫਰੋਮ ਦ ਸੇਮ ਕੰਟਰੀ ਇਜ਼ ਰੋਮੈਂਟਿਕ ਫੈਲਨੀ ਇਜ਼ ਆਲਸੋ ਆ ਅਨਦਰ ਯੂਰਪੀਅਨ ਫਿਲਮ ਮੇਕਰ ਉਹ ਸੇਮ ਕੰਟਰੀ ਤੋਂ ਆ ਫਰੋਮ ਦ ਫਰਾਂਸ ਬਟ
ਉਹ ਕਿਹੜਾ ਉਹ ਉਹ ਕੀ ਕਿਸ ਦੇ ਵਿੱਚ ਡੀਲ ਕਰਦੇ ਆ ਉਹਨਾਂ ਦਾ ਏਰੀਆ ਆਫ ਮੇਕਿੰਗ ਫਿਲਮਸ ਕੀ ਆ ਹੀ ਮੇਕਸ ਦਾ ਰੋਮਾਂਟਿਕ ਫਿਲਮਸ ਔਰ ਲਵ ਫਿਲਮਸ ਐਂਡ ਔਨ ਦ ਅਦਰ ਐਕਸਟ੍ਰੀਮ ਫਰੋਮ ਐਂਟੋਨੀਓਨੀ ਐਂਟੋਨੀਓਨੀ ਦੀਆਂ ਅਸੀਂ ਫਿਲਮਸ ਦੇਖੀਆਂ ਕੀ ਆ ਹਿਊਮਨ ਰਿਲੇਸ਼ਨਸ਼ਿਪ ਹਿਊਮਨ ਬਿਹੇਵੀਅਰ ਨੂੰ ਡੀਲ ਕਰਦੀਆਂ ਐਂਡ ਜੋ ਫੈਲਨੀ ਦੀਆਂ ਫਿਲਮਸ ਹੈ ਉਹ ਕੀ ਹੈ ਦੇ ਸ਼ੋ ਦਾ ਰੋਮੈਂਟਿਕ ਦੇ ਆਰ ਦਾ ਰੋਮੈਂਟਿਕ ਫਿਲਮਸ ਰੋਮੈਂਟਿਕ ਫਿਲਮਸ ਦੇ ਵਿੱਚ ਕੀ ਹੁੰਦਾ ਆ ਕਿ ਜੋ ਐਕਚੁਅਲ ਰਿਐਲਿਟੀ ਕਈ ਵਾਰ ਨਹੀਂ ਵੀ ਹੁੰਦੀ ਅਸੀਂ ਉਸ ਨੂੰ ਵੀ ਦਿਖਾਉਂਦੇ ਹਾਂ ਕਿ ਇਸ ਤਰ੍ਹਾਂ ਵੀ ਹੋ ਸਕਦਾ ਆ ਸੋ ਇੱਕ ਜਿਹੜੀਆਂ ਰੋਮੈਂਟਿਕ ਫਿਲਮਸ ਹੁੰਦੀਆਂ ਉਹਦੇ ਵਿੱਚ ਇਮੈਜਿਨਰੀ ਵਰਲਡ ਜ਼ਿਆਦਾ ਕ੍ਰੀਏਟ ਕੀਤਾ ਜਾਂਦਾ ਦੈਨ ਦਾ ਰੀਅਲ ਵਰਲਡ ਆਈ ਐਮ ਇਲੈਕਟਿਕ ਇਲੈਕਟਿਕ ਮੀਨਸ ਬਰੋਡ ਮਾਈਂਡਿਡ ਜਦੋਂ ਤੁਸੀਂ ਬਰੋਡ ਮਾਈਂਡਿਡ ਹੁੰਦੇ ਆ ਤੁਸੀਂ ਜਿੰਨੇ ਵੀ ਤੁਹਾਡੇ ਕੋਲ ਰਿਸੋਰਸਿਸ ਹੁੰਦੇ ਆ ਉਹਨਾਂ ਤੋਂ ਇਨਫੋਰਮੇਸ਼ਨ ਲੈਣੀ ਸ਼ੁਰੂ ਕਰਦੇ ਆ ਉਹ ਆਪਣੇ ਆਪ ਨੂੰ ਇਲੈਕਟਿਕ ਕਿਉਂ ਕਹਿ ਰਿਹਾ ਕਿਉਂਕਿ ਕਹਿ ਰਿਹਾ ਮੈਂ ਐਂਟੋਨੀਓਨੀ ਨੂੰ ਵੀ ਪਸੰਦ ਕਰ ਰਿਹਾ ਮੈਂ ਫੈਲਨੀਟ ਨੂੰ ਵੀ ਪਸੰਦ ਕਰ ਰਿਹਾ ਹਾਂ ਇੱਦਾਂ ਨਹੀਂ ਕਿ ਮੈਂ ਐਂਟੋਨੀਓਨੀ ਦੀ ਤਰ੍ਹਾਂ ਹੀ ਸਿਰਫ ਫਿਲਮਸ ਬਣਾਵਾਂ ਕਹਿੰਦਾ ਨਹੀਂ ਆਮ ਇਲੈਕਟਿਕ ਆਈ ਐਮ ਬਰੋਡ ਮਾਈਂਡਿਡ ਮੈਨੂੰ ਜੋ ਚੀਜ਼ ਐਂਟੋਨੀਓਨੀ ਦੀ ਅੱਛੀ ਲੱਗੇਗੀ ਮੈਂ ਉਹਨੂੰ ਆਪਣੇ ਅੰਦਰ ਗ੍ਰੈਸਪ ਕਰਨ ਦੀ ਕੋਸ਼ਿਸ਼ ਕਰਾਂਗਾ ਜੋ ਮੈਨੂੰ ਚੀਜ਼ ਫੈਲਨੀ ਦੀ ਅੱਛੀ ਲੱਗੇਗੀ ਮੈਂ ਉਹਨੂੰ ਆਪਣੇ ਅੰਦਰ ਗ੍ਰੈਸਪ ਕਰਨ ਦੀ ਕੋਸ਼ਿਸ਼ ਕਰਾਂਗਾ ਆਈ ਐਮ ਇਲੈਕਟਿਕ ਟੂ ਬੀ ਏਬਲ ਟੂ ਐਡਮਾਇਰ ਬੋਥ ਕਹਿੰਦਾ ਮੈਂ ਆਈ ਐਮ ਅ ਬਰੋਡ ਮਾਈਂਡਿਡ ਪਰਸਨ ਐਂਡ ਆਈ ਐਡਮਾਇਰ ਆਈ ਲਾਈਕ ਬੋਥ ਦੀਜ ਐਂਟੋਨੀਓਨੀ ਐਂਡ ਦ ਫੈਲਨੀ ਆਲਦੋ ਆਈ ਫੀਲ ਦੈਟ ਵਿਦ ਹਿਜ਼ ਵਾਈਡਰ ਸਿੰਪਥੀਜ਼ ਹਿਜ ਵਿਟ ਐਂਡ ਹਿਜ਼ ਗ੍ਰੇਟਰ ਵਿਟੈਲਿਟੀ ਮੀਨਸ ਅ ਸਟਰੈਂਥ ਐਂਡ ਆਪਟੀਮਿਜ਼ਮ ਫੈਲਨੀ ਵਿਲ ਹੈਵ ਅ ਲੋਂਗਰ ਕ੍ਰੀਏਟਿਵ ਲਾਈਫ ਦੈਨ ਤਾਂ ਐਂਟੋਨੀਓਨੀ ਪਰ ਕਹਿੰਦੇ ਮੈਨੂੰ ਦੋਨਾਂ ਤੋਂ ਹੀ ਮੈਂ ਆਪਣੀਆਂ ਫਿਲਮਸ ਦੇ ਵਿੱਚ ਉਹਨਾਂ ਦੋਨਾਂ ਤੋਂ ਇੰਸਪੀਰੇਸ਼ਨ ਲੈਂਦਾ ਆ ਬਟ ਕਹਿੰਦੇ ਮੈਨੂੰ ਲੱਗਦਾ ਆ ਕਿ ਜੋ ਫੈਲਨੀ ਹੈ ਉਹਦੀ ਕ੍ਰੀਏਟਿਵ ਲਾਈਫ ਇਨ ਦਾ ਫਿਲਮਸ ਉਹ ਜ਼ਿਆਦਾ ਆ ਦੈਨ ਐਜ਼ ਕੰਪੇਅਰ ਟੂ ਐਂਟੋਨੀਓਨੀ ਕਿਉਂਕਿ ਉਹਦੇ ਵਿੱਚ ਸਮਝਦਾਰੀ ਸਿੰਪਥੀ ਆਪਟੀਮਿਜ਼ਮ ਕੀ ਹੁੰਦਾ ਆ ਜਦੋਂ ਤੁਸੀਂ ਹਰ ਚੀਜ਼ ਨੂੰ ਪੋਜ਼ਿਟਿਵਲੀ ਦੇਖ ਰਹੇ ਹਾਂ ਐਂਡ ਵਿਟੈਲਿਟੀ ਮੀਨਸ ਦਾ ਸਟਰੈਂਥ ਟੂ ਪ੍ਰਜੈਂਟ ਦਾ ਕਰੈਕਟਰਸ ਇਹ ਜ਼ਿਆਦਾ ਆ ਐਂਡ ਦੈਟਸ ਵਾਈ ਫੈਲਨੀ ਆ ਜਿਹੜਾ ਉਹਦੀ ਫਿਲਮ ਮੇਕਿੰਗ ਦੇ ਵਿੱਚ ਲਾਈਫ ਜ਼ਿਆਦਾ ਵੱਡੀ ਹੈ ਦਿਸ ਬ੍ਰਿੰਗ ਮੀ ਟੂ ਦਾ ਸੈਕਿੰਡ ਕੁਐਸਚਨ ਦੈਟ ਦਾ ਇੰਟਰਵਿਊਅਰਸ ਲਾਈਕ ਟੂ ਪੁੱਟ ਮੀ ਦੈਟ ਇਜ਼ ਹੂ ਹੈਜ਼ ਇਨਫਲੂਐਂਸਡ ਯੂ ਮੋਸਟ ਇਨ ਯੋਰ ਵਰਕ ਕਹਿੰਦੇ ਕਿ ਹੁਣ ਮੈਂ ਗੱਲ ਕਰਾਂਗਾ ਸੈਕਿੰਡ ਕੁਐਸਚਨ ਦੀ ਕਿ ਜਿਹੜਾ ਕਿ ਮੈਨੂੰ ਬਾਰ ਬਾਰ ਪੁੱਛਿਆ ਜਾਂਦਾ ਆ ਬਾਏ ਦਾ ਇੰਟਰਵਿਊਅਰਸ ਫਸਟ ਕੁਐਸਚਨ ਉਹਨਾਂ ਨੂੰ ਕਿਹੜਾ ਪੁੱਛਿਆ ਜਾਂਦਾ ਸੀ ਇੰਟਰਵਿਊ ਦੇ ਵੱਲੋਂ ਫਸਟ ਕੁਐਸਚਨ ਵਾਜ ਹਾਓ ਯੂ ਐਂਟਰਡ ਇਨ ਟੂ ਦਾ ਫਿਲਮ ਮੇਕਿੰਗ ਹਾਓ ਐਂਡ ਵਾਈ ਯੂ ਐਂਟਰਡ ਇਨ ਟੂ ਦਾ ਫਿਲਮ ਮੇਕਿੰਗ ਸੈਕਿੰਡ ਕੁਐਸਚਨ ਜਿਹੜਾ ਪੁੱਛਿਆ ਜਾਂਦਾ ਆ ਹੂ ਹੈਜ਼ ਇਨਫਲੂਐਂਸਡ ਯੂ ਮੋਸਟ ਇਨ ਯੂਰ ਵਰਕ ਕਿ ਤੁਹਾਡਾ ਜਿਹੜੀ ਫਿਲਮ ਮੇਕਿੰਗ ਦੇ ਵਿੱਚ ਤੁਹਾਨੂੰ ਕਿਸ ਤੋਂ ਜ਼ਿਆਦਾ ਇੰਸਪੀਰੇਸ਼ਨ ਮਿਲਦੀ ਆ 10 years ਅਗੋ ਅੱਜ ਤੋਂ ਕਹਿੰਦੇ 10 ਸਾਲ ਪਹਿਲਾਂ ਮਾਈ ਸਟੋਕ ਆਨਸਰ ਟੂ ਦਿਸ ਵਾਜ ਅ ਸੀਰੀਜ਼ ਆਫ 3 or 4 ਨੇਮਸ ਦੈਟ ਆਈ ਫੈਲ ਦਾ ਕੁਐਸ਼ਨੇਅਰ ਵਾਜ ਐਂਟੀਸੀਪੇਟਿੰਗ ਮਤਲਬ ਐਕਸਪੈਕਟਿੰਗ ਜਿਹੜੀ ਚੀਜ਼ ਦੀ ਸਾਨੂੰ ਉਮੀਦ ਹੁੰਦੀ ਹੈ ਜੋ ਸੁਣਨ ਦੀ ਸਾਨੂੰ ਉਮੀਦ ਹੁੰਦੀ ਆ ਕਹਿੰਦੇ 10 ਸਾਲ ਪਹਿਲਾਂ ਤਾਂ ਮੈਂ ਨਾ ਪੱਕੇ 3-4 ਨੇਮ ਆਪਣੇ ਸਟੋਕ ਦੇ ਵਿੱਚ ਮਤਲਬ ਆਪਣੇ ਕੋਲ ਸੰਭਾਲ ਕੇ ਰੱਖੇ ਹੋਏ ਸੀ ਜਿਹੜੇ ਕਿ ਮੈਨੂੰ ਪਤਾ ਇੰਟਰਵਿਊ ਸੁਣਨਾ ਵੀ ਚਾਹੁੰਦੇ ਆ ਅਤੇ ਮੈਂ ਉਹੀ ਸਿਰਫ ਨਾਮ ਬੋਲ ਦਿੰਦਾ ਸੀ ਉਹ ਕਿਹੜੇ ਨਾਮ ਸੀ ਫਲਹਚੀ ਰਿਨੋਇਰ ਡੋਨਸਕੋਏ ਇਹ ਕਹਿੰਦੇ 3 ਨਾਮ ਸੀ ਜਿਹੜਾ ਕੋਈ ਵੀ ਮੈਨੂੰ ਪੁੱਛਦਾ ਸੀ ਕਿ ਹੂ ਹੈਜ਼ ਇਨਫਲੂਐਂਸਡ ਯੂ ਮੋਸਟ ਇਨ ਯੋਰ ਵਰਕ ਤਾਂ ਮੈਂ ਇਹਨਾਂ 3 ਦਾ ਨਾਮ ਲੈ ਦਿੰਦਾ ਸੀ ਫਿਰ ਉਹ ਕਿਉਂ ਦੱਸਦੇ ਸੀ ਫਲੇਅਰਟੀ ਮੈਨੂੰ ਕਿਉਂ ਪਸੰਦ ਹੈ ਬਿਕੋਜ਼ ਹੀ ਮੇਡ ਫਿਲਮਸ ਅਬਾਊਟ ਦਾ ਰੂਰਲ ਫੋਕ ਫੋਕ ਮੀਨਸ ਅ ਪੀਪਲ ਜੋ ਰੂਰਲ ਏਰੀਆ ਦੇ ਲੋਕ ਹੈ ਉਹਨਾਂ ਨਾਲ ਰਿਲੇਟਡ ਫਿਲਮਸ ਬਣਾਉਂਦੇ ਆ ਦੈਟਸ ਵਾਈ ਆਈ ਲਾਈਕ ਫਲੇਅਰਟੀ ਰਿਨੋਇਰ ਬਿਕੋਜ਼ ਹੀ ਵਾਜ਼ ਹਿਊਮੈਨਿਸਟ ਹਿਊਮੈਨਿਸਟ ਮੀਨਸ ਦੈਟ ਡੀਲਸ ਵਿਦ ਦਾ ਹਿਊਮਨ ਰਿਲੇਸ਼ਨਸ਼ਿਪ ਐਂਡ ਹਿਊਮਨ ਬਿਹੇਵੀਅਰ ਦੇਅਰ ਸਟੇਟ ਆਫ ਮਾਇੰਡ ਇਸ ਲਈ ਕਹਿੰਦੇ ਮੈਂ ਰਿਨੋਇਰ ਨੂੰ ਪਸੰਦ ਕਰਦਾ ਸੀ ਐਂਡ ਹੀ ਹੈਡ ਮੇਡ ਦ ਰਿਵਰ ਇਨ ਕੈਲਕਟਾ ਅਤੇ ਉਹਨਾਂ ਨੇ ਕੈਲਕਟਾ ਦੇ ਵਿੱਚ ਆ ਕੇ ਵੀ ਦ ਰਿਵਰ ਫਿਲਮ ਬਣਾਈ ਸੀ 2 years ਬਿਫੋਰ ਆਈ ਸਟਾਰਟਿਡ two years before I started Pathar Panchali te kehnde unhone mere to 2 saal pehla aake hi eh film jehdi hai oh Pathar Panchali jadon main banayi us to pehla unhone 2 saal aake film banayi si The River in Calcutta and Donskoy because he made the Gorky films
ਸੋ ਸਿਮੀਲਰ ਇਨ ਦੇਅਰ ਇਨਗਰੀਡੀਐਂਟਸ ਟੂ ਪੱਥਰ ਪੰਚਾਲੀ। ਕਹਿੰਦੇ ਡੋਨਸਕੋਏ ਕਿਉਂ ਮੈਨੂੰ ਪਸੰਦ ਹੈ, ਕਿਉਂਕਿ ਉਹ ਗੋਰਕੀ ਫਿਲਮਸ ਬਣਾਉਂਦੇ ਆ ਔਰ ਉਹਨਾਂ ਨੇ ਜੋ ਆਪਣੀ ਉਹਨਾਂ ਫਿਲਮਸ ਦੇ ਵਿੱਚ ਇਨਗਰੀਡੀਐਂਟਸ ਮਤਲਬ ਕੀ ਹੁੰਦਾ ਜੋ ਮਟੀਰੀਅਲ ਯੂਜ਼ ਕੀਤਾ, ਉਹ ਕਹਿੰਦੇ ਸਿਮੀਲਰ ਮਟੀਰੀਅਲ ਮੈਂ ਆਪਣੀ ਫਿਲਮ ਪੱਥਰ ਪੰਚਾਲੀ ਦੇ ਵਿੱਚ ਯੂਜ਼ ਕੀਤਾ। ਆਫਟਰ ਅ ਲੋਂਗ ਆਈ ਗੋਟ ਟਾਇਰਡ ਆਫ ਨੋਇੰਗ ਨੋਡ। ਨੋਇੰਗ ਨੋਡ ਮਤਲਬ ਜਿਸ ਚੀਜ਼ ਦਾ ਤੁਹਾਨੂੰ ਪਤਾ ਹੈ ਆਂਸਰ, ਉਸ ਆਂਸਰ ਦਾ ਜਦੋਂ ਪਤਾ ਹੁੰਦਾ ਹੈ ਸਾਡਾ ਆਪਣੇ ਆਪ ਸਿਰ ਹਿਲਣਾ ਸ਼ੁਰੂ ਕਰ ਦਿੰਦਾ। ਨੋਡ ਦਾ ਮਤਲਬ ਕੀ ਹੁੰਦਾ? ਸਿਰ ਹਿਲਾਉਣਾ। ਅਤੇ ਕਹਿੰਦੇ ਕਿ ਇੰਟਰਵਿਊਅਰਸ, ਹੁਣ ਇੱਕ ਇੰਟਰਵਿਊ ਦੇ ਵਿੱਚ ਮੈਂ ਇਸ ਤਰ੍ਹਾਂ 3-4 ਨਾਮ ਲਏ ਅਤੇ ਬਾਕੀਆਂ ਨੂੰ ਵੀ ਫਿਰ ਪਤਾ ਚੱਲ ਜਾਂਦਾ ਕਿ ਲੋਕ ਇੰਟਰਵਿਊਸ ਦੇਖ ਲੈਂਦੇ ਆ ਕਿ ਹੁਣ ਇਹਦੇ ਇਹੀ ਆਂਸਰ ਆਉਣੇ ਆ। ਤਾਂ ਕਹਿੰਦਾ ਉਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਸੀ ਕਿ ਇਹਦਾ ਇਹ ਆਂਸਰ ਹੈ ਅਤੇ ਇਸ ਚੀਜ਼ ਤੋਂ ਮੈਂ ਥੱਕਣਾ ਸ਼ੁਰੂ ਹੋ ਗਿਆ। ਅਤੇ ਦੈਟ ਗ੍ਰੀਟਿਡ ਮਾਈ ਆਂਸਰ ਔਫ ਲੇਟ ਆਈ ਸਟਾਰਟਿਡ ਟੂ ਨੇਮ ਕਲਾਸਿਕ ਸੰਸਕ੍ਰਿਤ ਡਰਾਮਾਟਿਸਟ। ਔਫ ਲੇਟ ਮਤਲਬ ਰੀਸੈਂਟਲੀ, ਰੀਸੈਂਟਲੀ ਹੁਣ ਕਹਿੰਦੇ ਮੈਂ ਸੰਸਕ੍ਰਿਤ ਡਰਾਮਾਟਿਸਟ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਆ। ਐਂਡ ਦਾ 18th ਸੈਂਚਰੀ ਜਰਮਨ ਕੰਪੋਜ਼ਰ, ਅਤੇ ਕੁਛ ਮੈਂ 18th ਸੈਂਚਰੀ ਜਰਮਨ ਕੰਪੋਜ਼ਰਸ ਦੇ ਨਾਮ ਦੱਸਣੇ ਸ਼ੁਰੂ ਕਰ ਦਿੱਤੇ ਆ। ਸਮਟਾਈਮਸ ਫੋਰ ਅ ਚੇਂਜ ਆਈ ਮੈਂਸ਼ਨ ਦਾ ਔਥਰ ਆਫ ਅ ਬੁੱਕ ਔਨ ਵਿੱਚ ਦਾ ਫਿਲਮ ਅੰਡਰ ਡਿਸਕਸ਼ਨ ਇਜ਼ ਬੇਸਡ ਐਜ਼ ਦਾ ਡੋਮੀਨੈਂਟ ਸੋਰਸ। ਅਤੇ ਕਈ ਵਾਰ ਕਹਿੰਦੇ ਕੀ ਹੁੰਦਾ ਆ, ਮੈਂ ਉਸ ਬੁੱਕ ਦੇ ਉੱਤੇ ਮੈਂ ਆਪਣੀ ਫਿਲਮ ਬਣਾਈ ਹੈ, ਜਿਸ ਸਟੋਰੀ ਦੇ ਉੱਤੇ ਜਾਂ ਜਿਸ ਨੋਵਲ ਦੇ ਉੱਤੇ ਮੈਂ ਆਪਣੀ ਫਿਲਮ ਬਣਾਈ ਹੈ, ਉਸ ਬੁੱਕ ਦੇ ਉਸ ਨੋਵਲ ਦੇ ਜੋ ਰਾਈਟਰ ਦਾ ਨਾਮ ਹੁੰਦਾ, ਔਥਰ ਦਾ ਨਾਮ ਹੁੰਦਾ ਆ, ਮੈਂ ਉਹਨੂੰ ਵੀ ਕਈ ਵਾਰ ਆਪਣੀ ਇੰਸਪੀਰੇਸ਼ਨ ਦੱਸ ਦਿੰਦਾ ਹਾਂ। ਸੋ ਦੈਟਸ ਆਲ ਇਨ ਦਿਸ ਵੀਡੀਓ, ਐਂਡ ਦ ਨੈਕਸਟ ਵੀਡੀਓ ਵਿਲ ਡਿਸਕਸ ਮੋਰ ਅਬਾਊਟ ਦਾ ਸਤਿਆਜੀਤ ਰੇਜ਼ ਐਕਸਪੀਰੀਅੰਸ ਆਫ ਫਿਲਮ ਮੇਕਿੰਗ। ਥੈਂਕ ਯੂ ਵੈਰੀ ਮੱਚ।